पर जीवन की चिंता गई
मन ना टिके डोलन ते रखो प्रभु मन ना टिके तन काहे को डराए ए मनुआ दृढ़ कर रखिए ऐसी दृढ़ता ताके होए निर्भरता मनते जिस दा मन अडोल है उनका तन भी अडोल है। बाबा कबीर जी ने आखे मन न डिगे तन काहे को डराए पर सवाल ये है ये दृढ़ता आउंदी किमें अज असी किसे दृढ़ता दे इतिहास नाल जुड़ रहे हैं ते असी उस इतिहास पहलू दा सिद्धांतक पहलू गुरबाणी विचो लभना है। दृढ़ता दियां गल्लां गुरबाणी ने बहुत कीतियां हैरान होना जी बाबा कबीर जी दा हुण वाला दृष्टांत आपां देखिया जिस विच आख्या गंग गुसाइन गैर गंभीर जंजीर बांध कर खरे कबीर मन ना डिगे ये भी दृढ़ता है। ते जे प्रहलाद दी गल दा जिक्र कीता है श्री गुरु ग्रंथ साहिब ने उत्थे भी इहो है प्रहलाद कोठे विच रखिया बाहर दिया ताला निरुपहो बालिक मूल न डरी ओ भी अडोल है काड़ खड़ को प्यू रिसाए तुझे राखन हारो मोए बताए प्रहलाद दुबदा ना पड़े हर नाम ना छोड़े डरे ना किसे दा डराया ये भी दृढ़ता है। माता उपदेशे प्रहलाद प्यारे पुत्र राम नाम छोड़ो जियो ले हो बारे प्रहलाद कहे सुनो मेरी माए राम नाम ना छोड़ो दृढ़ता है। गुरु दिया बुझाए गुरु दृढ़ कराउंदा है। श्री आसा जी दी वार दा भी एक छंत है इस विच आखदे ने तिन सतगुरु प्यारा भेटिया तिन हर नाम दृढ़ावे राम राम इत्थे भी कहते प्रहलाद भी यो गल का जवाब दिंदा है जे नामदेव दे सामने इम्तिहान आया तो वह भी यो जवाब दिंदा है। सुल्तान पूछे सुन बे नामा देखो राम तुम्हारे काम उत्थे भी मां डोल दी ते आख दिए छड़ दे दृढ़ता छड़ दे नामदेव दी मां भी आखदी ते नामदेव भी यो जवाब दिंदा कहिंदा ना हो तेरा पुंगरा ना तू मेरी मां है जे तू मेरी मेरी दृढ़ता विच विघन बननी है ता मैं तेरा रिश्ता छड़ सकना दृढ़ता नहीं छड़ सकता। मां ने आख्या ना तेरे वास्ते खुदा कहना
या राम कहना कि छोड़ राम की ना भजे खुदा है, रुदन करे नामे की माए, छोड़ राम की ना भजे खुदा है। जवाब सी ना हो तेरा पुंगरा ना तू मेरी माए, तेरे विच्चों शरीर ने जन्म लिया है, जीवन ने जन्म नहीं लिया, मैं जीवन हाँ। इसलिए इस शब्द की एक लाइन मेरे सामने जो आई तो मैं हैरान होया, क्यों कहते ने मरण जीवन की चिंता गई। अगले पास एक लफज ने ये जीड़ा हर प्रभ बस जिन्हें दिता है जीवड़ा, तू तो तन दिता है, जीवड़ा तो दिता ही नहीं, जीवन तो किसी होर जीवनों मैं जीवन पाया, ते मेरा जीवन जेड़ा है उन्दे वास विच है, जीड़ा हर प्रभु वास। इसलिए ओ ना ओ मरे ना हो वै सोग, ओ अडोल है, इसलिए मेरा जीवन मेरा जीड़ा भी अडोल है। दृढ़ता किवें होती? एक सवाल सी गुरबाणी अंदर एक थां ते आया, कहन लगे दृढ़ता दी गल तो श्री गुरु ग्रंथ साहब विच है, ते नाल एक सवाल भी है, ऐसी दृढ़ा दृढ़ता तंके होए ओ भले ओ इहो जी दृढ़ता हर एक कोल नहीं आउंदी है, किंदे कोल आउंदी है? ऐसी दृढ़ता तंके होए जंको दया मया हर सोए, ते उंदी निशानी की हुंदी है? उंदे हिरदे विच शब्द टिकदा है गुरु दा। फिर ओ सूरमा किवें बनदा है? ख्याल करना है, कई लोग भुलेखे नाल ए गल आख दिंदे ने भी खौरे श्री गुरु ग्रंथ साहब विच वीर रस नहीं, कई कहंदे भी जे वीर रसी बनना है तो सानू विचित्र नाटक दी शरण हो जाना पएगा। जिस वीर रस दी गल करने हैं ना, जिस वीर रस विच आज जुड़े हैं, कदी इस वीर रस दा पिछोकड़ वेखो। नामदेव नू प्रहलाद नू कबीर नू ध्रुव नू देख के रोक ना जायो, अज दे इतिहास नू अज दी हिस्ट्री नू असी अपने जीवन दियां कुछ सदियां दे अंदर ही हंडाया है। सतगुरु ने बाणी विच एक गल आखी, कहिंदे ने सूरमा कौन है? रण रूतो, रण रूतो सूरा सोई, जिन्ने रण रुड़िया रण मैदान विच आ गया, रण रूतो भाजे नहीं फिर उपजदा नहीं मैदान विचों। आ लफज क्यों आए? गगन दमामा बाग जो परे निशाने घाओ, खेत जो मांडियो सूरमा अब जूझन को दाओ, गुरबाणी है। फिर अगले पास एक लफज ने सानू सूरमा बनने लई एक गल क्यों आखी, अगली लाइन पढ़ो। सूरा सो पहचानिए जो लड़े, किस दी खातर? दीन के हेत। अजे तक याद है, करीब मेरे ख्याल 1990 दी गल है, जदों मैं इत्थे आया पहली बार। उन्हां दिनां अंदर इत्थे कनेडा विच एक इख्तलाफ चल रहा सी, मसला खड़ा होया सी।
श्री साहब का कृपाण का कुछ सिंह अदालत विच खड़े सन ते आखदे सन साडा ए धार्मिक चिन्ह है ते कुछ लोग ए दो मजबूत विचारां दे ओ कहंदे सन नहीं साडा शस्त्र है क्योंकि इत्थों दी सरकार ने भी उदों मसला सी भी श्री साहब किट साइज दी वड्डी लै के कोई एज ए शस्त्र बाजारां विच जां बाहर किवें तुरे ਇੱਥੇ ਬੇਸ਼ੱਕ ਪਿਸਟਲ ਜਾਂ ਬੰਦੂਕ ਵੀ ਰੱਖ ਸਕਦੇ ਹੋ ਪਰ ਤੁਸੀਂ ਇਸ ਤਰ੍ਹਾਂ ਲੈ ਕੇ ਬਾਹਰ ਨਹੀਂ ਫਿਰ ਸਕਦੇ ਸ਼ਸਤਰ ਲੈ ਕੇ ਬਾਹਰ ਫਿਰਨਾ ਇੱਥੇ ਬਣਾ ਸੀ ਹੁਣ ਇੱਕ ਪਾਸੇ ਸਰਕਾਰ ਕਹਿ ਰਹੀ ਸੀ ਕਿ ਸ਼ਸਤਰ ਲੈ ਕੇ ਬਾਹਰ ਨਹੀਂ ਫਿਰ ਸਕਦੇ ਇਸ ਲਈ ਤੁਸੀਂ ਕਿਰਪਾਨ ਨਹੀਂ ਰੱਖ ਸਕਦੇ ਬਾਹਰ ਕੰਮਾਂ 'ਤੇ ਪਾ ਕੇ ਪਹਿਨ ਕੇ ਨਹੀਂ ਜਾ ਸਕਦੇ ਦੂਜੇ ਪਾਸੇ ਸਿੰਘ ਕਹਿ ਰਹੇ ਸਨ ਕਿ ਸਾਡਾ ਧਾਰਮਿਕ ਚਿੰਨ੍ਹ ਹੈ ਇਹ ਮਸਲਾ ਇੱਥੇ 1990 ਵਿੱਚ ਆਇਆ ਮੇਰੇ ਸਾਹਮਣੇ ਆਇਆ ਫਿਰ ਅਦਾਲਤ ਵਿੱਚ ਫਿਰ ਇੱਕ ਸਵਾਲ ਖੜਾ ਹੋ ਗਿਆ ਕਿ ਜੇ ਧਾਰਮਿਕ ਚਿੰਨ੍ਹ ਹੈ ਤਾਂ ਫਿਰ ਛੋਟਾ ਜਿਹਾ ਗਾਲੇ 'ਚ ਵੀ ਪਾਇਆ ਜਾ ਸਕਦਾ ਉਹਨਾਂ ਵੀ ਤਾਂ ਕ੍ਰੋਸ ਪਾਇਆ ਹੋਇਆ ਗੋਰੇ ਕ੍ਰਾਸ ਪਾਉਂਦੇ ਨੇ ਗੱਲ 'ਚ ਛੋਟਾ ਜਿਹਾ ਉਹ ਕਹਿੰਦੇ ਨੇ ਧਾਰਮਿਕ ਚਿੰਨ੍ਹ ਹੈ ਤੁਹਾਡੇ ਨਾਲ ਅੱਜ ਇਸ ਬਹਾਨੇ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ ਇਹਦੇ ਵਿੱਚ ਸਾਨੂੰ ਗੁਰਮਤਿ ਲੱਭਦੀ ਹੈ ਇਹ ਧਾਰਮਿਕ ਚਿੰਨ੍ਹ ਹੈ ਤਾਂ ਛੋਟਾ ਹੈ ਪਾ ਲਓ ਅਤੇ ਜੇ ਸ਼ਸਤਰ ਹੈ ਤਾਂ ਅਸੀਂ ਇਜਾਜ਼ਤ ਨਹੀਂ ਦੇ ਸਕਦੇ ਸਵਾਲ ਉਹਨਾਂ ਦਿਨ ਅੰਦਰ 1990 ਵਿੱਚ ਇੱਥੇ ਆਇਆ ਕੁਝ ਵਿਚਾਰਵਾਨ ਗੁਰਸਿੱਖ ਦਾ ਜਾਂ ਗੁਰਦੁਆਰਾ ਕਮੇਟੀਆਂ ਨੇ ਅਦਾਲਤ ਵਿੱਚ ਇਹ ਗੱਲ ਵੀ ਕਹੀ ਕਿ ਸਾਡੇ ਮੇਨ ਅਸਥਾਨ ਦੇ ਤਖਤ ਸਾਹਿਬ ਦੇ ਸੇਵਾਦਾਰ ਇੱਥੇ ਆਏ ਹੋਏ ਨੇ ਤੁਸੀਂ ਉਹਨਾਂ ਨਾਲ ਵੀ ਵਿਚਾਰ ਕਰ ਲਓ ਅਦਾਲਤ ਵੱਲੋਂ ਬਾਕਾਇਦਾ ਮੇਰੇ ਕੋਲ ਇੱਥੋਂ ਦੇ ਮਹਿਕਮੇ ਦੇ ਸੱਜਣ ਆਏ ਗੱਲ ਕਰਨ ਵਾਸਤੇ ਮੈਨੂੰ ਅੱਜ ਤੱਕ ਯਾਦ ਹੈ ਮੈਂ ਨਵਦੀਪ ਸਿੰਘ ਭਾਟੀਆ ਸਾਹਿਬ ਦਾ ਇੱਥੇ ਨੇੜੇ ਘਰ ਉਹਨਾਂ ਦੇ ਨਾਲ ਚੋਲਦਾ ਸੀ ਮੈਂ ਉਹਨਾਂ ਦੇ ਘਰ ਠਹਿਰਿਆ ਹੋਇਆ ਸੀ ਉਹ ਆਏ ਕਹਿ ਲੱਗੇ ਜੀ ਸਾਡਾ ਇੱਕ ਮਸਲਾ ਹੈ ਇੱਥੋਂ ਦੀ ਸਰਕਾਰ ਦਾ ਕਿ ਕਿਰਪਾਨ ਤੁਹਾਡਾ ਸ਼ਸਤਰ ਹੈ ਕਿ ਧਾਰਮਿਕ ਚਿੰਨ੍ਹ ਹੈ ਰਿਲੀਜੀਅਸ ਧਾਰਮਿਕ ਕੋਈ ਨਿਸ਼ਾਨ ਨਹੀਂ ਹੈ ਸਿਰਫ ਮੈਂ ਉਹਨਾਂ ਨਾਲ ਜਿਹੜੀ ਵਿਚਾਰ ਕੀਤੀ ਅੱਜ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਮੈਂ ਆਖਿਆ ਵੀਰੋ ਇਹ ਸਾਡਾ ਸ਼ਸਤਰ ਵੀ ਹੈ ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਪਰ ਇਹ ਸਾਡਾ ਧਾਰਮਿਕ ਚਿੰਨ੍ਹ ਵੀ ਹੈ ਜੀ ਦੋਵੇਂ ਕਿਵੇਂ ਹੋ ਸਕਦੀਆਂ ਸ਼ਸਤਰ ਤਾਂ ਬਾਜ਼ਾਰੋਂ ਹੀ ਖਰੀਦਿਆ ਜਾਂਦਾ ਹੈ ਜਿਹੜਾ ਮਰਜ਼ੀ ਜਾ ਕੇ ਕਿਰਪਾਨ ਖਰੀਦ ਲਵੇ ਜਾ ਕੇ ਉੱਥੋਂ ਪਿਸਟਲ ਖਰੀਦ ਲਵੇ ਬੰਦੂਕ ਖਰੀਦ ਲਵੇ ਤੁਸੀਂ ਲਾਇਸੈਂਸ ਕਿਉਂ ਦਿੰਦੇ ਹੋ ਤੁਸੀਂ ਲਾਇਸੈਂਸ ਕਿਉਂ ਦਿੰਦੇ ਹੋ ਉਹਨੇ ਤਾਂ ਬਾਜ਼ਾਰੋਂ ਖਰੀਦਣਾ ਹੈ ਪਰ ਤੁਸੀਂ ਉਸਨੂੰ ਕੰਟਰੋਲ ਕਰਦੇ ਹੋ ਤੁਹਾਡੀ ਨਿਗਾਹ ਵਿੱਚ ਹੋਵੇ ਇਹਦੀ ਕਿਤੇ ਗਲਤ ਵਰਤੋਂ ਤਾਂ ਨਹੀਂ ਹੁੰਦੀ ਤੁਹਾਡੀ ਲਿਸਟ ਵਿੱਚ ਹੋਵੇ ਇਸ ਲਈ ਤੁਸੀਂ ਲਾਇਸੈਂਸ ਦਿੰਦੇ ਹੋ ਤਾਂ ਹੀ ਕੋਈ ਰੱਖ ਸਕਦਾ ਮੈਂ ਕਿਹਾ ਇਸੇ ਤਰ੍ਹਾਂ ਇਹ ਸਾਡਾ ਸ਼ਸਤਰ ਹੈ ਪਰ ਅਸੀਂ ਬਾਜ਼ਾਰੋਂ ਨਹੀਂ ਖਰੀਦਦੇ ਜਦੋਂ ਸਿੱਖ ਗੁਰੂ ਨਾਲ ਸੰਬੰਧ ਜੋੜਦਾ ਹੈ ਨਾ ਅੰਮ੍ਰਿਤ ਛਕਦਾ ਹੈ ਉਹਨੂੰ ਗੁਰੂ ਦਿੰਦਾ ਅਤੇ ਜਿਵੇਂ ਤੁਸੀਂ ਕੰਟਰੋਲ ਕਰਦੇ ਹੋ ਉਵੇਂ ਸਾਡੇ ਗੁਰੂ ਨੇ ਕੰਟਰੋਲ ਕੀਤਾ ਸਾਡੇ ਸ਼ਸਤਰ ਨੂੰ ਲਓ ਆਹ ਲਾਈਨ ਜਦੋਂ ਮੇਰੇ ਸਾਹਮਣੇ ਆਈ ਮੈਂ ਤੁਹਾਡੇ ਸਾਹਮਣੇ ਤਾਂ ਰੱਖ ਰਿਹਾ ਹੱਡ ਬੀਤੀ
ਮੈਂ ਕਿਹਾ ਅਸੀਂ ਕਿਰਪਾਨ ਨਿਰੀ ਬਾਜ਼ਾਰੋਂ ਖਰੀਦਣ ਦਾ ਮਸਲਾ ਹੋਵੇ, ਜਿਹੜਾ ਮਾਰੀ ਮਰਜ਼ੀ ਖਰੀਦ ਸਕਦੇ, ਤੁਸੀਂ ਵੀ ਖਰੀਦ ਸਕਦੇ ਹੋ। ਪਰ ਸਿੱਖ ਜਿਹੜਾ ਕਿਰਪਾਨ ਰੱਖਦਾ ਹੈ ਉਹਨੂੰ ਗੁਰੂ ਬਖਸ਼ਿਸ਼ ਕਰਦਾ, ਅਤੇ ਜਦੋਂ ਗੁਰੂ ਬਖਸ਼ਿਸ਼ ਕਰਦਾ ਉਹ ਕੰਟਰੋਲ ਕਰਦਾ, ਅਤੇ ਆਹ ਕੰਟਰੋਲ ਦੇ ਲਫ਼ਜ਼ ਨੇ ਸੂਰਾ ਸੋ ਪਹਿਚਾਨੀ ਹੈ ਆਨਿਜਮ ਹੈ ਸੂਰਾ ਸੋ ਪਹਿਚਾਨੀ ਹੈ ਜੋ ਲੜੇ ਸ਼ਸਤਰ ਹੈ ਲੜਨ ਦੇ ਕੰਮ ਆਉਣਾ ਹੈ। ਪਰ ਇੱਕ ਨਿਯਮ ਹੈ ਉਹ ਕੀ ਦੀਨ ਕੇ ਹੇਤ ਇਸ ਸ਼ਸਤਰ ਨੂੰ ਇਸ ਸ੍ਰੀ ਸਾਹਿਬ ਨੂੰ ਸਿੱਖ ਦੀ ਕਿਰਪਾਨ ਨੂੰ ਕਿਸੇ ਨੂੰ ਧਮਕੀ ਦੇਣ ਲਈ ਨਹੀਂ ਵਰਤਿਆ ਜਾ ਸਕਦਾ, ਕਿਸੇ ਨੂੰ ਗੁਲਾਮ ਕਰਨ ਲਈ ਨਹੀਂ ਵਰਤਿਆ ਜਾ ਸਕਦਾ। ਅੱਜ ਵੀ ਸਾਨੂੰ ਸਮਝਣ ਦੀ ਲੋੜ ਹੈ। ਮੈਨੂੰ ਤੁਸੀਂ ਦੱਸ ਸਕਦੇ ਹੋ ਕਿ ਸਾਹਿਬਜ਼ਾਦਿਆਂ ਨੇ ਜੇ ਮੈਦਾਨੇ ਜੰਗ ਵਿੱਚ ਤਲਵਾਰ ਲਵਾਈ ਤਾਂ ਕਿਸੇ ਰਾਜਭਾਗ ਖੋਣ ਲਈ, ਰਾਜਭਾਗ ਤਾਂ ਛੱਡ ਕੇ ਆਇਆ ਸੀ, ਅਨੰਦਪੁਰ ਛੱਡ ਦਿੱਤਾ ਸੀ, ਅਤੇ ਇੱਕ ਖਿਆਲ ਸੀ, ਦ੍ਰਿੜਤਾ ਸੀ ਕਿ ਅਸੀਂ ਅਨੰਦਪੁਰ ਛੱਡ ਸਕਦੇ ਹਾਂ, ਧਰਮ ਨਹੀਂ ਛੱਡ ਸਕਦੇ। ਧਰਮ ਦਾ ਅਰਥ ਕੀ ਹੈ? ਦੀਨ। ਧਰਮ ਨੂੰ ਦੂਜੇ ਲਫ਼ਜ਼ਾਂ ਵਿੱਚ ਇਸਲਾਮ ਦੇ ਵਿੱਚ ਵਰਤਿਆ ਜਾਂਦਾ ਦੀਨ। ਦੀਨ ਦੇ ਵੈਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਤਿੰਨ ਵੱਖ ਵੱਖ ਰੂਪ ਨੇ ਜਿਹੜੇ ਸਮਝਣ ਵਾਲੇ ਨੇ। ਦੀਨ ਧਰਮ ਨੂੰ ਵੀ ਆਖਿਆ ਗਿਆ ਹੈ। ਇਹ ਭਲਿਆ ਦੀਨ ਗਵਾਇਆ ਦੁਨੀ ਸਿਓ ਦੁਨੀ ਨਾ ਚਾਲੀ ਸਾਥ, ਉੱਥੇ ਦੀਨ ਦਾ ਅਰਥ ਧਰਮ ਹੈ। ਜੋ ਲੜੇ ਦੀਨ ਕਹੇ ਤੇ ਇੱਥੇ ਦੀਨ ਦਾ ਅਰਥ ਧਰਮ ਹੈ। ਤੇ ਦੂਜਾ ਅਰਥ ਹੈ, ਦੀਨ ਦਾ ਅਰਥ ਹੈ ਗਰੀਬ ਨਿਮਾਣਾ। ਮੈਂ ਦੀਨ ਕੋ ਰੱਖ ਲਈ, ਮੈਂ ਗਰੀਬ ਹਾਂ, ਮੇਰੇ ਕੋਲ ਤਾਕਤ ਨਹੀਂ, ਨਿਰਬਲ ਹਾਂ, ਤੂੰ ਮੇਰੀ ਰਾਖੀ ਕਰ। ਇੱਥੇ ਦੀਨ ਦਾ ਅਰਥ ਗਰੀਬ। ਅਤੇ ਇੱਕ ਮੈਂ ਹੋਰ ਕਰਾਂ, ਇੱਕ ਦੀਨ ਦਾ ਅਰਥ ਹੈ ਜਿਹਨੂੰ ਅਸੀਂ ਪਰਲੋਕ ਆਖਦੇ ਹਾਂ, ਲੋਕ ਪਰਲੋਕ ਸਵਾਰਨਾ, ਦੀਨ ਦੁਨੀ ਸਵਾਰਨੀ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਨੇਕਾਂ ਥਾਵਾਂ 'ਤੇ ਇਹਨਾਂ ਤਿੰਨਾਂ ਅਰਥਾਂ ਨਾਲ ਦੀਨ ਲਫ਼ਜ਼ ਵਰਤਿਆ ਗਿਆ। ਅਤੇ ਗੁਰੂ ਨੇ ਇੱਕ ਨਿਸ਼ਚਿਤ ਕਰਕੇ ਲਫ਼ਜ਼ ਦੇ ਦਿੱਤਾ, ਕਹਿੰਦਾ ਪਹਿਲਿਆ ਤੂੰ ਅਨੰਦਪੁਰ ਲਈ ਤਲਵਾਰ ਨਹੀਂ ਵਾਰਿਆ, ਧਰਮ ਦੀ ਰਾਖੀ ਲਈ ਵਾਰਿਆ। ਜੇ ਅਨੰਦਪੁਰ ਲਈ ਹੁੰਦਾ ਵੀ ਮੈਂ ਆਪਣਾ ਰਾਜ ਭਾਗ ਨਾ ਛੱਡਾਂ, ਮੈਂ ਇੰਨੇ ਕਿਲੇ ਬਣਾਏ ਨੇ, ਮੈਨੂੰ ਇਹ ਕਿਉਂ ਤਾਂ ਛੱਡ ਕੇ ਜਾਂਦੇ ਹੀ ਨਾ। ਸਾਡੇ ਸਾਹਮਣੇ ਤਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਕਾਰਨ ਕੀ ਸੀ ਕਿ ਅਸੀਂ ਸਭ ਕੁਝ ਛੱਡ ਸਕਦੇ ਹਾਂ, ਧਰਮ ਨਹੀਂ ਛੱਡ ਸਕਦੇ, ਦੀਨ ਨਹੀਂ ਛੱਡ ਸਕਦੇ। ਸਾਡੀ ਲੜਾਈ ਕਿਸੇ ਰਾਜ ਭਾਗ ਦੀ ਨਹੀਂ, ਸਾਡੀ ਦ੍ਰਿੜਤਾ ਕਿਸੇ ਰਾਜ ਭਾਗ ਲਈ ਸੰਘਰਸ਼ ਨਹੀਂ, ਨਾ ਕੁਰਸੀਆਂ ਲਈ, ਨਾ ਕਿਸੇ ਸਿਆਸਤ ਲਈ। ਸਭ ਕੁਝ ਛੱਡਣ ਲਈ ਤਿਆਰ ਆ, ਪਰ ਧਰਮ ਨਹੀਂ ਛੱਡ ਸਕਦਾ। ਜੋ ਲੜੇ ਦੀਨ ਕਹੇ। ਅਤੇ ਮੈਂ ਇੱਥੇ ਇੱਕ ਲਫ਼ਜ਼ ਕਹਿ ਸਨ ਉਦੋਂ ਭਲਿਓ, ਆਹ ਚੀਜ਼ ਸਾਡੇ ਨਾਲ ਇੱਕ ਡਿਸਿਪਲਿਨ ਲੱਗ ਗਈ ਹੈ, ਇਸ ਲਈ ਸਾਡੀ ਕਿਰਪਾਨ ਕੋਲੋਂ ਕਿਸੇ ਨੂੰ ਖਤਰਾ ਨਹੀਂ ਹੋ ਸਕਦਾ। ਇਹ ਸ਼ਸਤਰ ਵੀ ਹੈ ਪਰ ਇਹ ਸਾਡਾ ਧਾਰਮਿਕ ਚਿੰਨ੍ਹ ਵੀ ਹੈ, ਕਿਉਂਕਿ ਅਸੀਂ ਸਿਰਫ ਬਾਜ਼ਾਰੋਂ ਨਹੀਂ ਖਰੀਦਿਆ,
ਸਾਨੂੰ ਗੁਰੂ ਨੇ ਬਖਸ਼ਿਆ ਅਤੇ ਬਖਸ਼ਿਆ ਇਉਂ ਹੀ ਹੈ, ਕੰਟਰੋਲ ਕਰਕੇ ਬਖਸ਼ਿਆ। ਜਿਹੜਾ ਇਸ ਕੰਟਰੋਲ ਤੋਂ ਜੇ ਕੋਈ ਲਸੰਸਡ ਆਸਲਾ ਲੈ ਕੇ ਵੀ ਕੋਈ ਨਜਾਇਜ਼ ਕੰਮ ਕਰਦਾ, ਤੁਸੀਂ ਉਹਨੂੰ ਫੜਦੇ ਹੋ, ਉਹਨੂੰ ਗ੍ਰਿਫਤਾਰ ਕਰਦੇ ਹੋ, ਉਹਦੇ 'ਤੇ ਕੇਸ ਚਲਾਉਂਦੇ ਹੋ ਕਿ ਜੇ ਉਹ ਆਖੇ ਮੈਂ ਤਾਂ ਲਸੰਸਰ ਅਸਲਾ ਵਰਤਿਆ, ਤੁਸੀਂ ਮੈਨੂੰ ਮੇਰੇ 'ਤੇ ਕੇ ਲਸੰਸਰ ਅਸਲਾ ਜਿਹੜਾ ਹੈ, ਉਹਦਾ ਮਤਲਬ ਇਹ ਨਹੀਂ ਕਿ ਉਸਦੀ ਨਜਾਇਜ਼ ਵਰਤੋਂ ਹੋਵੇ। ਇਸ ਲਈ ਸਿੱਖ ਨੂੰ ਗੁਰੂ ਦੀ ਬਖਸ਼ੀ ਹੋਈ ਸ੍ਰੀ ਸਾਹਿਬ ਰੱਖਣ ਦਾ ਹੱਕ ਹੈ, ਜਿਵੇਂ ਲਸੰਸਰ ਅਸਲਾ, ਪਰ ਉਹਦੀ ਨਜਾਇਜ਼ ਵਰਤੋਂ ਦਾ ਹੱਕ ਨਹੀਂ। ਉਹ ਗੁਰੂ ਕੋਲ ਪੁੱਛ, ਜਦੋਂ ਗੁਰੂ ਕੋਲ ਪੁੱਛੇਗਾ ਉਹ ਇੱਕ ਲਫ਼ਜ਼ 'ਤੇ ਜਵਾਬ ਦੇਵੇਗਾ। ਸਤਿਗੁਰੂ ਕਹਿੰਦੇ ਨੇ ਗਗਨ ਦਮਾਮਾ ਬਾਜਿਓ ਪਰ ਨਿਸ਼ਾਨੇ ਗਾਓ, ਖੇਤ ਜੋ ਮਾਂਡੇ ਸੂਰਮਾ ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ, ਇਹ ਮਨੁਆ ਦ੍ਰਿੜ ਕਰ ਰੱਖੀ ਹੈ। ਜਦੋਂ ਮੈਂ ਦੇਖਣਾ ਅਸੀਂ ਦਿਨ ਮਨਾਉਂਦੇ ਹਾਂ, ਦਿਨਾਂ ਨੂੰ ਸਮਝ ਨਹੀਂ ਰਿਹਾ। ਕੱਲ੍ਹ ਵੀ ਮੈਂ ਇੱਕ ਪੋਸਟ ਪਾਈ ਸੀ, ਭਲਿਓ ਹਰ ਸਾਲ ਤਾਰੀਖਾਂ ਯਾਦ ਕਰਕੇ ਅਤੇ ਸਮਾਗਮ ਰੱਖ ਕੇ, ਮੇਲੇ ਵਾਂਗੂ ਸਮਾਗਮ ਰੱਖ ਕੇ ਜਾਂ ਸ਼ਰਧਾਵਾਨ ਲੋਕ ਉਸ ਇਤਿਹਾਸ ਦੀ ਪ੍ਰਤਿਪਾਲਨਾ ਸੰਭਾਲ ਕਰਦੇ ਹੋਏ ਲੱਖਾਂ ਦੀ ਤਾਦਾਦ ਵਿੱਚ ਸ਼ਾਮਲ ਹੋ ਕੇ ਉਹ ਪੁਰਬ ਮਨਾਉਣ, ਸਿਰਫ ਇੱਥੇ ਨਹੀਂ ਖਤਮ ਹੋ ਜਾਂਦੀ। ਜ਼ਰੂਰਤ ਹੈ ਉਹਦੇ ਕੋਲੋਂ ਅਸੀਂ ਸਿੱਖਣਾ ਕੀ ਹੈ, ਸਿੱਖਣਾ ਕੀ ਅੱਜ ਦੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਇਤਿਹਾਸ ਵਿੱਚੋਂ ਦੋ ਗੱਲਾਂ ਯਾਦ ਰੱਖਣ ਵਾਲੀਆਂ ਨੇ, ਸਿੱਖਣ ਵਾਲੀਆਂ ਨੇ। ਇੱਕ ਤਾਂ ਪਛਾਣ, ਪਹਿਲੀ ਗੱਲ ਤੁਹਾਨੂੰ ਪਤਾ ਹੋਵੇ ਗੰਗੂ ਅਤੇ ਸੁੱਚਾ ਨੰਦ ਕੀ ਨੇ ਅਤੇ ਨਵਾਬ ਮਲੇਰਕੋਟਲਾ ਕੀ ਹੈ। ਅੱਜ ਅਸੀਂ ਆਪਣੇ ਬੇਗਾਨੇ ਦੀ ਪਛਾਣ ਨਹੀਂ ਕਰ ਰਹੇ, ਸੱਜਣ ਅਤੇ ਦੁਸ਼ਮਣ ਦੀ ਪਛਾਣ ਸਾਡੇ ਕੋਲ ਕੋਈ ਨਹੀਂ, ਦਇਆਵਾਨ ਅਤੇ ਜ਼ਾਲਮ ਦੀ ਪਛਾਣ ਅਸੀਂ ਸਾਡੇ ਕੋਲ ਕੋਈ ਨਹੀਂ। ਇਸ ਇਤਿਹਾਸ ਵਿੱਚੋਂ ਆਹ ਗੱਲ ਸਿੱਖਣੀ ਹੈ ਕਿ ਕੋਈ ਸਾਡੇ ਦੁਆਲੇ ਗੰਗੂ ਵੀ ਹੋ ਸਕਦਾ ਹੈ, ਕੋਈ ਸਾਡੇ ਸਾਹਮਣੇ ਸੁੱਚਾ ਨੰਦ ਵੀ ਖੜ੍ਹਾ ਹੋ ਸਕਦਾ ਹੈ, ਅਤੇ ਕੋਈ ਸਾਡਾ ਹਮਦਰਦ ਨਵਾਬ ਮਲੇਰਕੋਟਲਾ ਵੀ ਹੋ ਸਕਦਾ ਹੈ, ਮੋਤੀ ਰਾਮ ਮਹਿਰਾ ਵਰਗਾ ਵੀ ਹੋ ਸਕਦਾ ਹੈ। ਪਛਾਣ ਉਹ ਅੱਜ ਦਾ ਇਤਿਹਾਸ ਸਾਨੂੰ ਸਬਕ ਦਿੰਦਾ ਹੈ, ਇਹ ਨਹੀਂ ਕਿ ਅਸੀਂ ਉਸ ਇਤਿਹਾਸ ਨੂੰ ਵਾਰ ਵਾਰ ਕੇਵਲ ਢਾਡੀਆਂ ਦੇ ਰੂਪ ਵਿੱਚ ਦੁਹਰਾ ਕੇ ਜਾਂ ਕਮਿਸ਼ਨਾਂ ਦੇ ਰੂਪ ਵਿੱਚ, ਪ੍ਰਚਾਰਕਾਂ ਦੇ ਰੂਪ ਵਿੱਚ ਦੁਹਰਾ ਕੇ ਸਮਾਪਤੀ ਕਰ ਲਈਏ ਅਤੇ ਆਖੀਏ ਸਾਡਾ ਪੁਰਬ ਮਨਾਇਆ ਗਿਆ। ਆਹ ਗੱਲ ਸਿੱਖ ਕੇ ਜਾਓ ਅਤੇ ਆਪਣੀ ਜੀਵਨ ਵਿੱਚ ਵਰਤੋ। ਅੱਜ ਚੇਤਨਤਾ ਸਾਡੇ ਵਿੱਚ ਆਵੇ ਕਿ ਅਸੀਂ ਅੱਜ ਵੀ ਸਾਡੇ ਸਾਹਮਣੇ ਉਹ ਸਮਾਂ, ਮੈਂ ਕੱਲ੍ਹ ਵੀ ਇੱਕ ਲਫ਼ਜ਼ ਕਹਿ ਸਨ ਆਪਣੀ ਪੋਸਟ ਵਿੱਚ ਕਿ ਗੁਰੂ ਤਾਂ ਇਹ ਕਹਿ ਰਹੇ ਆ, ਜੀਵਿਤ ਕਈ ਹਜ਼ਾਰ ਅਸੀਂ ਰੋਜ਼ ਕਹਿ ਰਹੇ ਹਾਂ, ਅਤੇ ਉਹ ਜੀਵਿਤ ਕਈ ਜੇ ਹਜ਼ਾਰ ਅੱਜ ਕੀ ਪਛਾਣ ਰਹੇ ਨੇ ਸੁੱਚਾ ਨੰਦ ਨੂੰ ਅਤੇ ਗੰਗੂ ਨੂੰ, ਇਹ ਵੀ ਤਾਂ ਸਾਹਿਬਜ਼ਾਦੇ ਨੇ ਆਪਣੇ ਆਪ ਨੂੰ ਕਹਿੰਦੇ। ਕੀ ਅੱਜ ਮਲੇਰਕੋਟਲੇ ਨੂੰ ਅਤੇ ਮੋਤੀ ਲਾਲ ਮਹਿਰੇ ਨੂੰ ਪਛਾਣ ਰਹੇ ਨੇ? ਪਹਿਲੀ ਗੱਲ, ਅੱਜ ਦਾ ਇਤਿਹਾਸ ਸਾਨੂੰ ਇਹ ਕਹਿੰਦਾ ਪਛਾਣ ਪੈਦਾ ਕਰ, ਅਤੇ ਦੂਜੀ ਗੱਲ ਉਹ ਵਕਤ ਦੇ ਹਾਕਮਾਂ ਨੂੰ, ਵਕਤ ਦੇ ਜ਼ੁਲਮ ਕਰਨ ਵਾਲਿਆਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਭਲਿਓ ਜਿਸ ਰਾਜ ਦੀਆਂ ਨੀਹਾਂ ਵਿੱਚ ਜ਼ੁਲਮ ਹੋਵੇ ਉਸ ਰਾਜ ਦੇ ਬੁਰਜ ਨਹੀਂ ਰਹਿੰਦੇ, ਢਹਿ ਜਾਂਦੇ ਨੇ।
इक्को ही थां दा इतिहास है नीयां ते बुरज दा। पर मैं जदों इंदा दूजा रूप देखना कि जे ख्याल करो इस्लामी उस वक्त दे मुगलिया राज दियां नीयां विच जुल्म आ गया, साहिबजादियां ते जुल्म होया, साहिबजादियां नूं शहीद कीता गया। ते एक ख्याल करो कदी तुसी इतिहास दे पन्ने पढ़ के देख लो उन्हां शहीदियां तों बाद उदों तों ही इतिहास दे पन्ने दे तरीकां कढ लो। इस जुल्म दे इतिहास दे दिनां तों ही मुगल राज दे बुरज ढहणे शुरू हो गए। औरंगजेब चला गया, गुरु दशम पातशाह जी दी मौजूदगी विच दे समय अंदर औरंगजेब चला गया, भरावां दी लड़ाई होई। भरावां दी लड़ाई तो बाद बहादुर शाह बहुती देर राज ना कर सकिया। मुहम्मद शाह रंगीला वेले राज पाखों तों हो गया। पर इस दा आरंभ कित्थों होया? साहिबजादियां ते गुरु सच्चे पातशाह जी दे परिवार दी शहीदी दे दिनां तों शुरू हो गया। मैं एक लफ्ज़ ऐसा कि जिन्ना जिस दियां नीयां विच जुल्म होएगा उनका बुरज कदी उदों तों ही ढहणा इट इट होना शुरू हो गया। ये गल्लां दोनों एक चीज़ां अज दे जुल्म करन वाले अज दे संसार अंदर अज दी दुनिया अंदर तख्तां ते बैठे हुए लोगों नूं समझाण दी ते आवाज़ दे के सच कहण दी जुरत पैदा करना कि भले हो जे अपना राज भाग सही सलामत रखना चाहते हो तां किते मुड़ के जीवन विच उन दे साहिबजादियां नूं शहीद ना करो। अज भी मौजूद ते अज भी जुल्म हो रहे ने। दो गल्लां असी रखनियां ने, एक तो सुचा नाथ गंगू नूं पछाणना है मलेर कोटले ते मैं तक मोती राम महरानी नूं पछाणना, ते दूजे पासे वक्त दे तख्तां ते सिंघासन ते बैठे हुए लोगां दे सामने सच कहण दी जुरत करनी है कि जे तुसी देख इतिहास साडा पढ़ के देख लो जिन्हां दियां नीयां विच जुल्म पैदा होया उन्हां दे बुरज ढह गए, उस दिन तो बुरज ढहणे इट इट होने शुरू हो गए। ये दो चीज़ां जिस दिन तुसी सच कहन दी जुरत पैदा करोगे ते अपने दुआले नूं पछाणन दा विचार पैदा करोगे उस दिन विश्वास करियो साडा पुरब मनाना सफल होगा। असी ये समझांगे कि असी साहिबजादियां दी शहीदी विच्चों, असी चमकौर दी गढ़ी विच्चों, असी सरहद दियां नीयां तों सिर्फ पुरब ही नहीं मनाया कुछ सिख के आया। ते ओ सिख सिखिया की सी उन्हां साहिबजादियां दी, उन्हां महान सूरमियां दी जीवन दी दृढ़ता जिन्हां ने साबित कर दिता कि राज भाग आनंदपुर छड़ सकने आ, सानू माछीवाड़ा परवान है पर असी धर्म नहीं छड़ सकते, सानू नीयां विच चिने जाना परवान है पर असी धर्म नहीं छड़ सकते। इहो ही गल साडी गुरबाणी विच सतगुरु ने एक लाइन अंदर बेफिक्र हो के आख दित्ती, कहन लगे सूरा सो पहचानिए जो लड़े दीन के हेत। ते फिर ऐनी दृढ़ता होवे कि पुरजा पुरजा कट मरे कभी हूं ना छाड़े खेत। मैदाने जंग विच्चों साहिबजादा अजीत सिंह जुझार सिंह वापस नहीं परते, नीयां विच चिने जान तों पहलां बड़े लालच भी दित्ते गए छोटे दोहां साहिबजादियां भरावां नूं जोरावर सिंह ते फतेह सिंह नूं, बड़े वक्त वक्त दे रंगीले रूप दिखाए गए पर उत्थे भी उन्हां ना उन्हां ने दीन छड्डिया ना उन्हां ने दीन छड्डिया। ते इह है अज दे इतिहास दी दृढ़ता जिहड़ी गुरु अपनी रचना तो आखदा है ते कहिंदा भलिया ये मनुआ दृढ़ कर रखी है गुरमुख लाइए चित क्यों सास गिरास विसारीए बहिंदिया उठदिया नित
ਤੇ ਫਿਰ ਕਹਿੰਦਾ ਉਹਦਾ ਨਤੀਜਾ ਕੀ ਹੋਵੇਗਾ, ਮਰਨ ਜੀਵਨ ਦੀ ਚਿੰਤਾ ਹੀ ਖਤਮ ਹੋ ਜਾਏਗੀ। ਸਤਿਗੁਰੂ ਨੇ ਕਿਉਂ, ਗੁਰੂ ਅਰਜਨ ਪਾਤਸ਼ਾਹ ਜੀ ਨੇ ਵੀ ਆਪਣੀ ਰਸਨਾ ਤੋਂ ਇਹ ਗੱਲ ਆਖੀ, ਕਹਿਣ ਲੱਗੇ ਤਪਤ ਮੈਂ ਠੰਡ ਵਰਤਾਈ, ਅਣਦ ਭਇਆ ਦੁੱਖ ਨਾਠੇ ਭਾਈ, ਅਗਲੀ ਲਾਈਨ ਪੜ੍ਹੋ। ਜਨਮ ਮਰਨ ਕੇ ਮਿਟੇ ਅੰਦੇਸੇ, ਅੰਦੇਸਾ ਕਹਿੰਦੇ ਨੇ ਚਿੰਤਾ ਨੂੰ। ਇੱਥੇ ਵੀ ਆਖ ਦਿੱਤਾ ਮਰਨ ਜੀਵਨ ਕੀ ਚਿੰਤਾ ਗਈ, ਉੱਥੇ ਵੀ ਕਹਿ ਦਿੱਤਾ ਜਨਮ ਮਰਨ ਕੇ ਮਿਟੇ ਅੰਦੇਸੇ। ਤੇ ਹੋਏ ਕਿੱਥੋਂ, ਪੈਦਾ ਕਿੱਥੋਂ ਹੋਣਗੇ? ਸਾਧੂ ਕੇ ਪੂਰਨ ਉਪਦੇਸ਼, ਸਾਧੂ ਤੋਂ ਭਾਵ ਗੁਰੂ। ਜੇ ਅੱਜ ਵੀ ਅਸੀਂ ਦ੍ਰਿੜਤਾ ਰੱਖਣੀ ਸਾਹਿਬਜ਼ਾਦਿਆਂ ਦੀ ਉਸ ਸ਼ਹੀਦੀ ਦੀ ਸਿੱਖਿਆ ਲੈ ਕੇ ਅਸੀਂ ਆਪਣੀ ਜ਼ਬਾਨ ਤੋਂ ਸੱਚ ਕਹਿਣ ਦੀ ਜ਼ਰੂਰਤ ਪੈਦਾ ਕਰਨੀ ਹੈ, ਤਾਂ ਵਿਸ਼ਵਾਸ ਕਰਿਓ ਦ੍ਰਿੜਤਾ ਨਾਲ ਧਰਮ ਪਾਲਣ ਦੀ ਜ਼ਰੂਰਤ, ਧਰਮ ਦੀ ਰਾਖੀ ਦੀ ਜ਼ਰੂਰਤ ਪੈਦਾ ਕਰਨੀ ਹੈ ਅੱਜ ਦੇ ਇਤਿਹਾਸ ਤੋਂ, ਤਾਂ ਉਹਦੇ ਲਈ ਬਹੁਤ ਜ਼ਰੂਰੀ ਹੈ ਸਾਧੂ ਕੇ ਪੂਰਨ ਉਪਦੇਸ਼ ਹੈ, ਗੁਰੂ ਦਾ ਸੰਪੂਰਨ ਉਪਦੇਸ਼, ਜਿਸ ਗੁਰੂ ਕੋਲੋਂ ਅੱਜ ਅਸੀਂ ਮੂੰਹ ਮੋੜ ਕੇ ਬਿਦਾਵੀਏ ਹੋ ਰਹੇ ਹਾਂ। ਸਾਰਾ ਕੁਝ ਅੱਜ ਦੇ ਇਤਿਹਾਸ ਵਿੱਚ ਹੀ ਪਿਆ, ਇਹਨਾਂ ਦਿਨਾਂ 'ਚ ਹੀ ਬਿਦਾਵੀਆਂ ਦਾ ਇਤਿਹਾਸ ਹੈ। ਉਹ ਤਾਂ ਬਿਦਾਵੀਏ ਵਾਪਸ ਆ ਗਏ, ਉਹ ਪੜਿਓ ਅੱਜ ਦੇ ਬਿਦਾਵੀਏ ਕਦੋਂ ਆਪਣਾ ਬਿਦਾਵਾ ਪੜਵਾਉਣਗੇ? ਸਾਡੇ ਸਾਹਮਣੇ ਵੀ ਇਹ ਸਵਾਲ ਹੈ। ਉਹਨਾਂ ਬੇਦਾਵੀਆਂ ਨੂੰ ਤੁਸੀਂ 40 ਮੁਕਤੇ ਆਖ ਦਿੱਤਾ, ਉਹਨਾਂ ਦੇ ਨਾਮ ਦੇ ਅਸਥਾਨ ਬਣ ਗਏ, ਉਹਨਾਂ 'ਤੇ ਨਮਸਕਾਰਾਂ ਕਰਨ ਜਾਂਦੇ ਹੋ, 40 ਮੁਕਤੇ ਆਖ ਕੇ ਦਿਨ ਮਨਾਉਂਦੇ ਹੋ, ਭਲਿਓ ਜਿਹੜੇ ਅੱਜ ਬੇਦਾਵੀਏ ਹੋ ਰਹੇ ਨੇ ਉਹਨਾਂ ਬਾਰੇ ਸੋਚੋ। ਹਰ ਚੀਜ਼ ਸਾਨੂੰ ਅੱਜ ਦੇ ਇਹਨਾਂ ਇਸ ਹਫ਼ਤੇ ਦੋ ਹਫ਼ਤੇ ਦੇ ਇਤਿਹਾਸ ਵਿੱਚੋਂ ਮਿਲ ਜਾਂਦੀ ਹੈ। ਦੇਖਿਓ ਕਿਤੇ ਉਹ ਬਿਦਾਵੀਏ ਨਾ ਬਣ ਜਾਇਓ ਜਿਹੜੇ ਬਿਦਾਵੀਏ ਮੁੜ ਵਾਪਸ ਨਾ ਆ ਸਕਣ। ਇਸ ਲਈ ਸਾਨੂੰ ਅੱਜ ਦੇ ਇਤਿਹਾਸ ਤੋਂ ਕਿਸੇ ਪੰਧ ਲਈ, ਕਿਸੇ ਟਾਰਗੇਟ ਨਿਸ਼ਾਨੇ ਲਈ ਦ੍ਰਿੜਤਾ ਦੀ ਲੋੜ ਹੈ। ਅਤੇ ਗੁਰੂ ਨੇ ਇਹੋ ਗੱਲ ਬਾਣੀ ਵਿੱਚ ਆਖੀ, ਕਹਿਣ ਲੱਗੇ ਇਹ ਮਨੁਆ
इस इतिहासिक पंद विचों लंघदिया सदियां बाद भी जे असी सचमुच गुरु दसम पातशाह दा परिवार हाँ यकीन है तो फिर सानू ये भी देख लेना चाहिए सदियों बाद भी आज असी उसे पंध विच्चों लंघ रहे हाँ। आज औरंगजेब समाप्त नहीं हो गया, रूप ही बदलिया है। आज वजीदा चला नहीं गया, रूप ही बदल के बैठा है। पर एक ख्याल करियो, असी जरूर वो नहीं रहे, असी कुर्सियां दी लड़ाई तो लड़ सकने हाँ, असी सियासत दी लड़ाई तो लड़ सकने हाँ, असी आपसी दुश्मनियों विच ता तलवार कृपाण वरत सकने हाँ, पर साढ़े कोल ओ सतगुरु दा जेड़ा लसंस देन लग्या सतगुरु ने साड़ी झोली पाया सी ना निजम कि भलिया सूरा सो पहचानिए जो लड़े दीन के हेत। ओसी जां तू गरीब लई बांह पकड़ ले लड़ेगा, जां तू धर्म ईमान लई लड़ेगा। तेरा तेरी दौलत गरीब दी मदद करना ते अपना ईमान धर्म है। वो जरूरी नहीं कि तलवार नाल ही लड़िया जाता है, जे तलवार नाल लड़न दा दोनों रूप दिखा दिते इस साहबजादियां दी शहीदी ने। एक पासे तलवार नाल लड़ रहे ने, एक पासे अपनी दृढ़ता नाल अपनी मन दी मजबूती नाल नीयां विच विचने गए ने। वह भी लड़ाई है, वह भी तो संघर्ष है, उत्थे भी की बचा है, उत्थे भी तो बचाव मसला तो धर्म दा ही सी। तो अपनी दृढ़ता रख के किसी इरादे नाल अगे वधना ये नीयां विच चिने जान दी दृढ़ता है। उधर कृपाण दी वरतों दी दृढ़ता है। दोनों विच जिहड़ा सांझा मसला है वह है दीन। सो इसलिए सानू ये गल्लां बड़ी गहराई नाल अज दे इतिहास विचों समझ के पछाण के सीखनियां ते हिरदे विच टिकाणियां चाहीदियां ने। इन्हां शब्दां नाल खिमां दा जा चुका। फतेह बुलाओ, वाहिगुरु जी का खालसा, वाहिगुरु जी की फतेह।